खालसा वाहिगुरु जी की फतेह। वाहिगुरु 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 जी का खालसा वाहिगुरु जी की फतेह। वाहिगुरु जी का खालसा वाहिगुरु जी की फतेह। ਅੱਜ ਸਾਡੀ ਪੰਜਾਬੀ ਜਮਾਤ ਦਾ 45ਵਾਂ ਦਿਨ ਹੈ ਤੇ ਅੱਜ ਅਸੀਂ ਆਪਣੇ ਬੱਚਿਆਂ ਨੂੰ 35 ਅੱਖਰਾਂ ਦਾ ਅਭਿਆਸ ਕਰਵਾਵਾਂਗੇ ਤੇ ਨਾਲ ਹੀ ਇਹਨਾਂ ਨੂੰ ਮੁਹਾਰਨੀ ਦੀ ਵੀ ਅਭਿਆਸ ਕਰਵਾਇਆ ਜਾਏਗਾ। ਅੱਜ ਤੇ ਸਿੱਖ ਇਤਿਹਾਸ ਵਿੱਚ ਬੱਚੇ ਅੱਜ ਫੇਰ 10 ਗੁਰੂ ਸਾਹਿਬਾਨਾਂ ਦੇ ਨਾਮ ਦਾ ਅਭਿਆਸ ਕਰਨਗੇ, 4 ਸਾਹਿਬਜ਼ਾਦਿਆਂ ਦੇ ਨਾਮ ਦਾ ਅਭਿਆਸ ਕਰਨਗੇ ਤੇ 5 ਤਖਤ ਸਾਹਿਬਾਨ ਦਾ ਨਾਮ ਦਾ ਅਭਿਆਸ ਕਰਾਵਾਂਗੇ। ਤੇ ਆਓ ਅਸੀਂ ਕਰੀਏ ਅੱਜ ਦੀ ਜਮਾਤ ਦੀ ਸ਼ੁਰੂਆਤ। ਊੜਾ ਊਠ ਊੜਾ ਊਠ ਐੜਾ ਅੰਬ ਐੜਾ ਅੰਬ ਈੜੀ ਇੱਟ ਈੜੀ ਇੱਟ ਸੱਸਾ ਸੱਪ ਸੱਸਾ ਸੱਪ ਹਾਹਾ ਹਾਥੀ ਹਾਥੀ ਕੱਕਾ ਕਬੂਤਰ ਕੱਕਾ ਕਬੂਤਰ ਖੱਖਾ ਖਰਗੋਸ਼ ਖੱਖਾ ਖਰਗੋਸ਼ ਗੱਗਾ ਗੇਂਦ ਗੱਗਾ ਗੇਂਦ ਘੱਗਾ ਘੋੜਾ ਗੱਗਾ ਘੋੜਾ ਨੰਨਾ ਗੰਗਾ ਖਾਲੀ ਚੱਚਾ ਚੂਹਾ ਚੱਚਾ ਚੂਹਾ ਸ਼ਾ ਛਤਰੀ ਚੱਚਾ ਛਤਰੀ ਜੱਜਾ ਜਹਾਜ਼ ਜੱਜਾ ਜਹਾਜ਼ ਪਾ ਪੱਪੇ ਕੰਨਾ ਪਾ ਪੱਪੇ ਸਾੜੀ ਪੇ ਪੱਪੇ ਸਾੜੀ ਪੇ ਪੱਪੇ ਬਿਹਾਰੀ ਪੀ ਪੱਪੇ ਬਿਹਾਰੀ ਪੀ ਪੱਪੇ ਔਂਕੜ ਪੋ ਪੱਪੇ ਔਂਕੜ ਪੋ ਪੱਪੇ ਦਲੰਕੜ ਪੂ ਪੱਪੇ ਦਲੰਕੜ ਪੂ ਪੱਪੇ ਲਾਪੇ ਪੱਪੇ ਲਾਪੇ ਪੱਪੇ ਦਲਾਵਾ ਪੈ ਪੱਪੇ ਦਲਾਵਾ ਪੈ ਪੱਪੇ ਹੋਰਾ ਪੋ ਪੱਪੇ ਹੋਰਾ ਪੋ ਪੱਪੇ ਕਰੋਣਾ ਪਾਉ ਪੱਪੇ ਕਰੋਣਾ ਪਾਉ ਪੱਪੇ ਟਿੱਪੀ ਪੰਗ ਪੱਪੇ ਟਿੱਪੀ ਪੰਗ ਪੱਪੇ ਕੰਨਾ ਉੱਤੇ ਬਿੰਦੀ ਪਾ ਪੱਪੇ ਕੰਨਾ ਉੱਤੇ ਬਿੰਦੀ ਪਾ ਤਾ ਮੁਕਤਾ ਤਾ ਤੱਤੇ ਕੰਨਾ ਤਾ ਤੱਤੇ ਸਾਰੀ ਤੇ ਤੱਤੇ ਬਿਹਾਰੀ ਤੀ ਤੱਤੇ ਔਂਕੜ ਤੋ ਤੱਤੇ ਦਲੰਕੜ ਤੂ ਤੱਤੇ ਲਾਤੇ ਤੱਤੇ ਦਲਾਵਾ ਤੈ ਤੱਤੇ ਹੋਰਾ ਤੋ ਤੱਤੇ ਕਨੋਰਾ ਤਾਓ ਤੱਤੇ ਟਿੱਪੀ ਤੰਗ ਤੱਤੇ ਕੰਨਾ ਉੱਤੇ ਬਿੰਦੀ ਤਾ ਠੱਠਾ ਮੁਕਤਾ ਥਾ ਠੱਠੇ ਕੰਨਾ ਥਾ ਠੱਠੇ ਸਹਾਰੀ ਥੇ ਠੱਠੇ ਬਿਹਾਰੀ ਥੀ ਠੱਠੇ ਔਂਕੜ ਥੋ ਠੱਠੇ ਦਲੰਕੜ ਥੂ ਠੱਠੇ ਲਾਂ ਥੇ ਠੱਠੇ ਦਲਾਵਾ ਥੈ ਠੱਠੇ ਹੋਰਾ ਥੋ ਠੱਠੇ ਕਨੋਰਾ ਥਾਉ ਠੱਠੇ ਟਿੱਪੀ ਠੰਗ ਠੱਠੇ ਕੰਨਾ ਉੱਤੇ ਬਿੰਦੀ ਥਾਂ ਚਲੋ ਸਾਹਿਬਪੁਰ ਦਦਾ ਮੁਤਾਦਾ ਦਦੇ ਕੰਨਾ ਦਾ ਦਦੇ ਸਿਹਾਰੀ ਦੇ
ਦੱਦੇ ਕੰਨਾ ਉੱਤੇ ਬਿੰਦੀ ਦਾ ਦੱਦੇ ਕੰਨਾ ਉੱਤੇ ਬਿੰਦੀ ਦਾ ਤੱਦਾ ਮੁਕਤਾ ਤ ਤੱਦੇ ਕੰਨਾ ਤਾ ਤੱਦੇ ਸਿਹਾਰੀ ਤੇ ਤੱਦੇ ਬਿਹਾਰੀ ਤੀ ਤੱਦੇ ਔਂਕੜ ਤੋਂ ਤੱਦੇ ਦੁਲੈਂਕੜ ਤੂੰ ਤੱਦੇ ਲਾ ਤੇ ਤੱਦੇ ਦੁਲਾਵਾ ਤੈ ਤੱਦੇ ਹੋਰਾ ਤੋਂ ਸੱਸਾ ਮੁਕਤਾ ਸੱਸੇ ਕੰਨਾ ਸਾ ਸੱਸੇ ਸਾਰੀ ਸੱਸੇ ਵਾਰੀ ਸੱਸੇ ਬਿਹਾਰੀ ਸੱਸੇ ਔਂਕੜ ਸੋ ਸੱਸੇ ਦਲੈਂਕੜ ਸੱਸੇ ਲਾ ਸੱਸੇ ਦਲਾਵਾ ਸੱਸੇ ਹੋਰਾ ਸੋ ਸੱਸੇ ਕਨੋਰਾ ਸਾਓ ਸੱਸੇ ਟਿੱਪੀ ਸੰਗ ਸੱਸੇ ਕੰਨਾ ਉੱਤੇ ਬਿੰਦੀ ਸਾ ਸੱਸੇ ਕੰਨਾ ਉੱਤੇ ਬਿੰਦੀ ਕਹਾ ਇੱਕ ਹੋਰ ਬੱਚੋ ਹੁਣ ਤੁਸੀਂ ਮੈਨੂੰ 10 ਗੁਰੂ ਸਾਹਿਬਾਨ ਦੇ ਨਾਮ ਦੱਸੋ ਕਿੰਨੇ ਪਹਿਲਾਂ ਮੈਨੂੰ ਦੱਸਣਾ ਪਹਿਲਾਂ ਸੋਫੀਆ ਟਰਾਈ ਕਰਦੀ ਹੈ ਗੁਰੂ ਨਾਨਕ ਦੇਵ ਜੀ ਗੁਰੂ ਅੰਗਦ ਦੇਵ ਜੀ ਗੁਰੂ ਅਮਰਦਾਸ ਜੀ ਗੁਰੂ ਰਾਮਦਾਸ ਜੀ ਗੁਰੂ ਅਰਜਨ ਦੇਵ ਜੀ ਗੁਰੂ ਹਰਗੋਬਿੰਦ ਸਾਹਿਬ ਜੀ ਗੁਰੂ ਹਰਰਾਏ ਜੀ ਗੁਰੂ ਹਰਰਾਏ ਜੀ ਗੁਰੂ ਹਰਕ੍ਰਿਸ਼ਨ ਜੀ ਗੁਰੂ ਤੇਗ ਬਹਾਦਰ ਜੀ ਗੁਰੂ ਗੋਬਿੰਦ ਸਿੰਘ ਜੀ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਸ਼ਾਬਾਸ਼ ਚਲੋ ਬੈਠ ਪਾਜੋ ਤੁਸੀਂ ਹੁਣ ਕੋਲ ਮੈਨੂੰ 4 ਸਾਹਿਬਜ਼ਾਦਿਆਂ ਦੇ ਨਾਮ ਦੱਸੇਗਾ ਪਹਿਲਾਂ ਗੁਰੂ ਗੋਬਿੰਦ ਉਠੋ ਮਾਈਕ ਦੇ ਦੇ ਮੈਂ ਕਰਨਾ ਹਲੋ ਇੱਕ ਪਹਿਲਾਂ ਗੁਰੂ ਗੋਬਿੰਦ ਮੈਂ ਕਰਨਾ ਜਾਣਾ ਹਲੋ ਹਾਂਜੀ ਜਾਓ ਉਹਦੇ ਨਾਲ ਜਾਓ ਅੱਛਾ ਚਲੋ ਆਫਰੋ ਹਾਂਜੀ ਦੱਸੋ ਬਾਬਾ ਜੀ ਸਿੰਘ ਜੀ ਬਾਬਾ ਜੀਤ ਸਿੰਘ ਜੀ ਬਾਬਾ ਜੁਝਾਰ ਸਿੰਘ ਜੀ ਬਾਬਾ ਜਾਰ ਸਿੰਘ ਜੀ ਬਾਬਾ ਫਤਿਹ ਸਿੰਘ ਜੀ ਚਾਵਾ ਸਿੰਘ ਜੀ ਬਾਬਾ ਫਤਿਹ ਸਿੰਘ ਜੀ ਬਾਬਾ ਫਤਿਹ ਸਿੰਘ ਜੀ ਚਲੋ ਅੱਜ ਮੈਂ ਕੁਛ ਕਰ ਮੈਨੂੰ ਪੰਜ ਕਕਾਰਾਂ ਦੇ ਨਾਮ ਕੌਣ ਦੱਸੇਗਾ ਮੈਨੂੰ ਪਤਾ ਹੈ ਈਜ਼ੀ ਹੈ ਮੈਂ ਕਰ ਸਕਦੀ ਹਾਂ ਉੱਪਰ ਪੁੱਛੋ ਸਭ ਨੂੰ ਸਰੀਨਾ ਨਾ ਕਰਨਾ ਕੰਗਾ ਕੜਾ ਕਸ਼ਾਰਾ ਕਿਰਪਾਨ ਕੇਸ ਸ਼ਾਬਾਸ਼ ਚਲੋ ਪੰਜ ਤੱਕ ਸਾਹਿਬਾਨ ਦੇ ਨਾਮ ਕੌਣ ਦੱਸਿਆ ਜਾਏਗਾ ਸਮੀਤ ਸਿੰਘ ਤੁਸੀਂ ਪੰਜ ਤੱਕ ਸਾਹਿਬਾਨ ਦੇ ਨਾਮ ਦੱਸੋ ਸਮੀਤ ਆ ਜਾਓ ਪੰਜ ਤੱਕ ਮਾਈਕ ਤਖਤ ਸ੍ਰੀ ਹਰਿਮੰਦਰ ਜੀ ਪਟਨਾ ਸਾਹਿਬ ਪਟਨਾ ਸਾਹਿਬ ਤਖਤ ਸ੍ਰੀ ਹਰਿਮੰਦਰ ਸਾਹਿਬ ਤਖਤ ਸ੍ਰੀ ਹਰਿਮੰਦਰ ਜੀ ਪਟਨਾ ਸਾਹਿਬ ਤਖਤ ਸ੍ਰੀ ਹਜੂਰ ਸਾਹਿਬ ਤਖਤ ਸ੍ਰੀ ਕੇਸਗੜ੍ਹ ਸਾਹਿਬ ਤਖਤ ਸ੍ਰੀ ਦਮਦਮਾ ਸਾਹਿਬ ਚਲੋ ਸਾਥੀਓ ਹਾਂਜੀ ਹੁਣ ਤੁਸੀਂ ਇਹਨਾਂ ਨੂੰ ਦੁਬਾਰਾ ਪੰਜ ਤੱਕ ਸਾਹਿਬਾਨ ਦੇ ਨਾਮ ਪੰਜ ਪਿਆਰੇ ਠੀਕ ਹੈ ਮੈਨੂੰ ਪਤਾ ਪੰਜ ਪਿਆਰੇ
ਬਾਬਾ ਅਜੀਤ ਸਿੰਘ ਜੀ, ਭਾਈ ਦਇਆ ਸਿੰਘ ਜੀ, ਭਾਈ ਧਰਮ ਸਿੰਘ ਜੀ, ਭਾਈ ਮੋਹਕਮ ਸਿੰਘ ਜੀ, ਭਾਈ ਹਿੰਮਤ ਸਿੰਘ ਜੀ, ਭਾਈ ਸਾਹਿਬ ਸਿੰਘ ਜੀ। ਚਲੋ ਸਭ ਨੋਟ ਕਰੋ। ਸਮਝ ਕੋ ਉਹ ਮੈਨੂੰ 4 ਸਾਹਿਬਜ਼ਾਦੇ ਦੇ ਨਾਮ ਦੱਸੇ। ਬਾਬਾ ਅਜੀਤ ਸਿੰਘ ਜੀ, ਬਾਬਾ ਅਜੀਤ ਸਿੰਘ ਜੀ, ਬਾਬਾ ਜੁਝਾਰ ਸਿੰਘ ਜੀ, ਬਾਬਾ ਜੁਝਾਰ ਸਿੰਘ ਜੀ, ਬਾਬਾ ਜੁਝਾਰ ਸਿੰਘ ਜੀ, ਬਾਬਾ ਜ਼ੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ, ਬਾਬਾ ਫਤਿਹ ਸਿੰਘ ਜੀ। ਚਲੋ ਬੋਲੋ, ਤੁਸੀਂ ਬੋਲੋ ਦੁਬਾਰਾ, ਤੁਸੀਂ ਕੋਸ਼ਿਸ਼ ਕਰੋ। ਬਾਬਾ ਅਜੀਤ ਸਿੰਘ ਜੀ, ਬਾਬਾ ਅਜੀਤ ਸਿੰਘ ਜੀ, ਬਾਬਾ ਜੁਝਾਰ ਸਿੰਘ ਜੀ, ਬਾਬਾ ਜੁਝਾਰ ਸਿੰਘ ਜੀ, ਬਾਬਾ ਜੋਰਾਵਰ ਸਿੰਘ ਜੀ, ਬਾਬਾ ਜ਼ੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ। ਬਾਬਾ ਫਤਿਹ ਸਿੰਘ ਜੀ। ਸ਼ਾਬਾਸ਼। ਚਲੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸੀ ਸਾਡੀ ਅੱਜ ਦੀ ਕਲਾਸ। ਕੱਲ੍ਹ ਤੁਹਾਨੂੰ ਫੇਰ ਮਿਲਾਂਗੇ ਨਵੀਂ ਜਮਾਤ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਕਾਰਾ ਕਿੰਨੇ ਬੁਲਾਣਾ? ਪਹਿਲਾਂ ਗੁਰੂ ਕਬੀਰ।